हाँ जी, लाला तनीराम चात्रक की दूजी कविता तेज पंजाब, सिलेबस बीए सेमेस्टर पहला पंजाबी साहित्य दे सिलेबस के अंतर्गत यह तनीराम चात्रक कवि है और आधुनिक पंजाबी कविता ये पुस्तक है। देश पंजाब तनीराम, पंजाब तनीराम चात्रक की कविता। हरे भरे है देश पंजाब मेरे, सारे देश दे सिर दा सरदार है तू। मुकट सेरिया लद्या पर्वतां दा, लाड़ा रब ने दिता श्रृंगार है तू। पंजा नयां दी साई ने लहर लाई, नहरां नाल बन जाना बन रहा गुलजार है तू। भारत वर्ष दे सीस ते छत्र छायो, अना तना दा भरिया भंडार है तू। ये काव्य सत्रां जिहड़ियां ने वो आधुनिक पंजाबी काव्य संग्रह जो तुहाडे बीए भाग पहला सेमेस्टर पहला दे सिलेबस च है, जिस नूं संपादित किया है डॉक्टर योगराज और डॉक्टर जसविंदर सिंह सैणी होरां ने। धनी राम चात्रक की यह कविता देश पंजाब, इस कविता दे विच कवि ने प्यारे देश पंजाब की भूगोलिक ते कुदरती सुंदरता, इसकी खुशहाली, इस दी अन धन की बहुतात, गभरुआ ते मटियारां दा वर्णन, इतिहास ते मिथिहास दा वर्णन इन्हां सत्रां दे विच करन दी कोशिश कीती है और पूरी कविता दे विच पंजाब दी महिमा गाउण दी कोशिश कीती है। कवि अपने प्यारे देश पंजाब नूं संबोधन करके उसकी महिमा करदिआं कहिंदा है कि वह बहुत ही हरा भरा है ते उसकी नज़र दे विच वह दुनिया दा सब तों सरदार देश है। उसके सिर ते सिरां लदे पर्वतां दा मुकट सजा के रब ने उसनूं एक लाड़े वांग शिंगार दिता है। उस मालक ने उस उपर पंज दरियावां दी लहर बहर ला दित्ती है, जिन्हां चों निकलियां नहरां नाल एक सुंदर फुलवाड़ी दा रूप जिहड़ा है वो धारण हो चुका है। भारत वर्ष दे सिर उपर वह छत्र दे रूप विच शोभ रहा है ते वह भिन्न भिन्न प्रकार दे अन्ना, कणक, मक्की, ज्वार, बाजरा, चरी, चावल ते दालां जां होर जिहड़े अनाज ने, अते इस तों इलावा उहदे कोले पशु धन है, खनिज पदार्थ है, बाग बगीचे है, इन्हां सारिआं दे नाल उह भरपूर है। धनी राम चात्रक अगे लिखदा है, हरी हरी पद्धर फसलां भरी तेरी, ठंडी ठरी पहाड़ां दी धार तेरी, माझे मालवे दड़प बहार बद्धी, खाण सोने दी हो गई बार तेरी, कंडी बेट डुगर मैन दाब लम्मा, लै लै के करे धनी पोठो हार तेरी, तेरे हड़ां पंजालियां रंग लाया, चार कूट खावे पैदा वार तेरी। कवि अपने प्यारे देश पंजाब नूं संबोधन करके उसकी महिमा करदे हैं, जिक्र करता है कि उसके मैदान हरियां भरियां फसलां नाल भरे हुए है, उसके पहाड़ां दी धार बर्फा नाल ठंडी ते ठरी हुई है, उसके माझे मालवे भाव माझे मालवे जां दड़प, रावी ते चनाब दा जो विचकारला इलाका है उसनूं दड़प के भी कह दिता जांदा है, लम्मे देश भाव पेशावर ते अटकदा इलाका, ये सारे ने एक भार जिहड़ी है वो लाई हुई है। इस देश पंजाब दे विच वो देश पंजाब भी शामिल है जिहड़ा 1947 तों पहलां दा देश पंजाब सीगा, जिहदे विच वंड होण तों बाद 47 तों बाद वो भारतीय पंजाब ते पाकिस्तानी पंजाब जां लहिंदा पंजाब ते चढ़दा पंजाब वजों जाणिया जाण लगा। सांदलवार दे इलाके च नहर निकलण नाल वो जंगली इलाके दे विच सोने वर्गियां बहुमुलियां फसलां पैदा होण लगियां। इहदे नाल ही किसानां मजदूरां दी मेहनत नाल पहाड़ दे नाल लगदी जमीन, कंढी अते दरिया दे कंढे लगदी जमीन, बेट घग्गर जमुना दे विचकारला इलाका, मैन दुआब जेहलम सिंध ते विचकारला इलाका, धन्नी ते जेहलम दे पारला इलाका पोठोहार, सब भरपूर फसलां नाल लहलहा रहे हैं। इन्हां खेतरां च खेतीबाड़ी करन वाले जिहड़े किसान है वो बलदां नाल खेती करदे है, संदां हलां पंजालियां नाल बहुत ही खुशहाली जिहड़ी है वो आ चुकी है ते उहनां द्वारा कीती जांदी पैदावार चौं दिशावां दे लोक जिहड़े है वो खा के अपना पेट भरदे है। अग्गे लिखदा है धनी राम चात्रक, माई बाप ए भुखिया नंगिया दा, वनो वन दे अन्न उगामदा ए, फलां फुलां वेलां वखर वाड़ियां ते, रसां कसां ते ढेर लगाउणा ए,
ਵਗ ਚਾਰ ਕੇ ਕੁੰਡੀਆਂ ਬੋਰੀਆਂ ਦੇ ਦੁੱਧ ਘਿਓ ਦੀ ਨਹਿਰ ਵਗਾਉਣਾ ਏ ਰਸਤਾ ਖੋਲ ਤੂੰ ਮੋਦੀਆ ਜੱਗ ਲਾਇਆ ਸਾਰੇ ਜੱਗ ਦੀ ਅੱਗ ਬੁਝਾਉਣਾ ਏ। ਇਹ ਮੋਦੀਆ ਸ਼ਬਦ ਜਿਹੜਾ ਹੈ ਇਹ ਇਹਦੇ ਅਰਥ ਜਿਹੜੇ ਨੇ ਉਹ ਅੱਜ ਵਾਲੇ ਮੋਦੀ ਦੇ ਨਹੀਂ ਨੇ। ਇਹ ਮੋਦੀ ਹੈ ਭੰਡਾਰੀਆ ਜਿਹਦੇ ਕੋਲੇ ਭੰਡਾਰ ਹੈ। ਤਾਂ ਕਵੀ ਆਪਣੇ ਪਿਆਰੇ ਦੇਸ਼ ਪੰਜਾਬ ਨੂੰ ਸੰਬੋਧਨ ਕਰਕੇ ਉਸਦੀ ਮਹਿਮਾ ਕਰਦਿਆਂ ਫਿਰ ਕਹਿੰਦਾ ਹੈ ਕਿ ਉਹ ਭਿੰਨ ਭਿੰਨ ਪ੍ਰਕਾਰ ਦੇ ਅੰਨ ਪੈਦਾ ਕਰਕੇ ਦੁਨੀਆ ਭਰ ਦੇ ਭੁੱਖਿਆਂ ਨੰਗਿਆਂ ਦੀ ਜਿਹੜੀ ਹੈ ਉਹ ਮਾਂ ਬਾਪ ਵਾਂਗ ਪਾਲਣਾ ਕਰਦਾ ਹੈ। ਉਹ ਆਪਣੀ ਮਿਹਨਤ ਨਾਲ ਭਿੰਨ ਭਿੰਨ ਪ੍ਰਕਾਰ ਦੇ ਸਵਾਦ ਤੇ ਰਸ ਦੇਣ ਵਾਲੇ ਅਨੇਕਾਂ ਫੁੱਲਾਂ ਫਲਾਂ ਵੇਲਾਂ ਬਗੀਚਿਆਂ ਤੋਂ ਉਤਪੰਨ ਹੋਈਆਂ ਫਸਲਾਂ ਦੇ ਢੇਰ ਲਾ ਦਿੰਦਾ ਹੈ। ਉਸ 'ਚ ਵਸਦੇ ਲੋਕ ਕੁੰਡੀਆਂ ਬੂਰੀਆਂ ਮੱਝਾਂ ਦੇ ਚੌਣੇ ਚਾਰ ਕੇ ਦੁੱਧ ਘਿਓ ਦੀਆਂ ਨਹਿਰਾਂ ਵਗਾ ਦਿੰਦੇ ਹੈ। ਉਹ ਤਾਂ ਇੱਕ ਭੰਡਾਰੀ ਹੈ, ਉਹਦੇ ਕੋਲ ਬਹੁਤ ਵੱਡਾ ਭੰਡਾਰ ਹੈ ਜਿਸਨੇ ਆਪਣੇ ਘਰ ਵੱਲ ਰਸਤਾ ਖੋਲ ਕੇ ਅੰਨ ਖਾਣ ਲਈ ਇੱਕ ਜੱਗ ਦਾ ਰੂਪ ਜਿਹੜਾ ਹੈ ਉਹ ਬਣਾਇਆ ਹੋਇਆ, ਇੱਕ ਜੱਗ ਲਾਇਆ ਹੋਇਆ, ਇੱਕ ਭੰਡਾਰਾ ਲਾਇਆ ਹੋਇਆ। ਇਸ ਤਰ੍ਹਾਂ ਉਹ ਸਾਰੇ ਸੰਸਾਰ ਨੂੰ ਖਾਣ ਲਈ ਦੇ ਕੇ ਸਭ ਦੇ ਪੇਟ ਦੀ ਅੱਗ ਜਿਹੜੀ ਹੈ ਉਹ ਬੁਝਾਉਂਦਾ। ਤੇਰੀ ਦਿੱਲੀ ਨੇ ਦਿੱਲੀ ਦਿਲ ਦੀ ਮਰੋੜ ਕਿੱਲੀ ਤੇ ਕਲਕੱਤਿਓਂ ਤਖਤ ਪਲਟਾ ਦਿੱਤਾ, ਝਾਕੀ ਸ਼ਿਮਲੇ ਦੀ ਸੁਰਗ ਦੀ ਖੋਲ ਤਾਕੀ, ਇੰਦਰਪੁਰੀ ਵੀ ਵੱਟਾ ਲਾ ਦਿੱਤਾ, ਮਰੀ ਭਾਗਸੂ ਭਾਗ ਕਸ਼ਮੀਰ ਲਾਇਆ ਤੇ ਲਾਹੌਰ ਦਾ ਹੁੜੀਆ ਵਟਾ ਦਿੱਤਾ, ਭੌਣ ਪਰਸ ਦੇ ਤੇਰੇ ਦਰਬਾਰ ਅੱਗੇ ਅੰਮ੍ਰਿਤਸਰ ਨੇ ਬੈਕੁੰਠ ਭਰਮਾ ਦਿੱਤਾ। ਅੱਗੇ ਉਹ ਲਿਖਦਾ ਹੈ ਕਿ ਆਪਣੇ ਪਿਆਰੇ ਦੇਸ਼ ਪੰਜਾਬ ਨੂੰ ਸੰਬੋਧਨ ਕਰਕੇ ਕਵੀ ਇਹ ਕਹਿੰਦਾ ਹੈ ਕਿ ਉਸਦੀ ਦਿੱਲੀ ਨੇ ਅੰਗਰੇਜ਼ਾਂ ਦੇ ਦਿਲ ਦੀ ਕਿੱਲੀ ਮਰੋੜ ਦਿੱਤੀ, ਜਿਸ ਕਰਕੇ ਉਹਨਾਂ ਆਰੰਭ ਦੇ ਵਿੱਚ ਆਪਣੀ ਰਾਜਧਾਨੀ ਬਣਾ ਕੇ ਬਣਾਈ, ਕਲਕੱਤੇ ਨੂੰ ਛੱਡ ਕੇ ਉੱਥੇ ਆ ਕੇ ਡੇਰਾ ਲਾਇਆ। ਇਸ ਤਰ੍ਹਾਂ ਕਲਕੱਤੇ ਵਿੱਚ ਇੱਕ ਤਰ੍ਹਾਂ ਦਾ ਤਖ਼ਤ ਪਲਟਾ ਹੋ ਗਿਆ। ਉਸਨੇ ਤਾਕੀ ਖੋਲ ਕੇ ਸ਼ਿਮਲੇ ਦੀ ਅਜਿਹੀ ਮਨਮੋਹਕ ਜਿਹੜੀ ਹੈ ਉਹ ਦ੍ਰਿਸ਼ ਨੂੰ ਦੇਖਿਆ ਕਿ ਉਹਦੇ ਸਾਹਮਣੇ ਇੰਦਰ ਦਾ ਦਰਜਾ ਵੀ ਜਿਹੜਾ ਇੰਦਰ ਦਾ ਦਰਜਾ ਵੀ ਜਿਹੜਾ ਹੈ ਉਹ ਨੀਵਾਂ ਹੋਣ ਲੱਗ ਪਿਆ। ਉਸਦੀ ਧਰਤੀ ਨੂੰ ਮਰੀ ਜੋ ਇਸ ਵੇਲੇ ਪਾਕਿਸਤਾਨ ਦੇ ਵਿੱਚ ਹੈ, ਧਰਮਸ਼ਾਲਾ ਦੇ ਨੇੜੇ ਸਥਿਤ ਭਾਗਸੂ ਤੇ ਕਸ਼ਮੀਰ ਨੇ ਭਾਗ ਲਾਏ ਹੋਏ ਹੈ, ਤੇ ਉਸਨੇ ਲਾਹੌਰ ਦਾ ਹੁੜੀਆ ਵਟਾ ਕੇ ਉਸਨੂੰ ਦਿਲ ਖਿੱਚਵਾਂ ਬਣਾ ਦਿੱਤਾ ਹੈ। ਉਸਦੇ ਦਰਬਾਰ ਸਾਹਿਬ ਅੱਗੇ ਅੰਮ੍ਰਿਤਸਰ ਸਾਹਿਬ ਲੋਕਾਂ ਦੀਆਂ ਭੀੜਾਂ ਮੱਥੇ ਟੇਕਣ ਆਉਂਦੀਆਂ ਹੈ। ਇਸ ਤਰ੍ਹਾਂ ਉਹਨੇ ਅੰਮ੍ਰਿਤਸਰ ਦੇ ਨੇ ਤਾਂ ਸਵਰਗ ਨੂੰ ਵੀ ਜਿਹੜਾ ਹੈ ਉਹ ਮਾਤ ਪਾ ਦਿੱਤਾ ਹੈ। ਤੇਰੇ ਜੋਬਨ ਤੇ ਹੁਸਨ ਦੀ ਰੀਸ ਹੈ ਨੀ, ਬਰਸੇ ਨੂਰ ਤੇ ਭਗਦੀਆਂ ਲਾਲੀਆਂ ਨੇ, ਸਿੰਘ ਸੂਰਮੇ ਡੋਗਰੇ ਕੁੰਡ ਮੁੱਛੇ, ਪੋਠੋ ਹਾਰ ਦੀਆਂ ਪੱਟੀਆਂ ਕਾਲੀਆਂ ਨੇ, ਸ਼ੈਲ ਗੱਭਰੂ ਬਾਂਕੇ ਜਵਾਨ ਸੋਹਣੇ, ਹਿੱਕਾਂ ਚੌੜੀਆਂ ਅੱਖਾਂ ਮਤਵਾਲੀਆਂ ਨੇ, ਦਰਸ਼ਨ ਕੀਤਿਆਂ ਜਿਨ੍ਹਾਂ ਦੇ ਭੁੱਖ ਲੱਥੇ, ਕਈਆਂ ਸੂਰਤਾਂ ਸੰਚੇ ਵਿੱਚ ਢਾਲੀਆਂ ਨੇ। ਕਵੀ ਆਪਣੇ ਪਿਆਰੇ ਦੇਸ਼ ਨੂੰ ਸੰਬੋਧਨ ਕਰਕੇ ਉਸਦੀ ਮਹਿਮਾ ਗਾਉਂਦਿਆਂ ਕਹਿੰਦਾ ਹੈ ਕਿ ਉਸਦੀ ਜਵਾਨੀ ਤੇ ਸੁੰਦਰਤਾ ਦਾ ਕੋਈ ਮੁਕਾਬਲਾ ਨਹੀਂ ਹੈ, ਉਸਦੇ ਜਵਾਨਾਂ ਦੇ ਚਿਹਰਿਆਂ ਉੱਤੇ ਲਾਲੀਆਂ ਭਖਦੀਆਂ ਤੇ ਨੂਰ ਵਸਦਾ ਹੈ, ਉਸਦੇ ਸਿੰਘ ਸੂਰਮੇ ਹਨ, ਡੋਗਰੇ ਕੁੰਡੀਆਂ ਮੁੱਛਾਂ ਵਾਲੇ ਹਨ ਤੇ ਪੋਠੋ ਹਾਰ ਦੀਆਂ ਜਵਾਨ ਕੁੜੀਆਂ ਕਾਲੇ ਵਾਲਾਂ ਨੂੰ ਸੁੰਦਰ ਪੱਟੀਆਂ ਨਾਲ ਗੁੰਦ ਗੁੰਦ ਕੇ ਇਸ ਤਰ੍ਹਾਂ ਸ਼ਿੰਗਾਰਦੀਆਂ ਕਿ ਰੰਗ ਬੰਨ ਦਿੰਦੀਆਂ। ਉਸਦੇ ਗੱਭਰੂ ਸੋਹਣੇ ਸ਼ੈਲ ਛਬੀਲੇ ਹੈ, ਪ੍ਰਭਾਵਸ਼ਾਲੀ ਹੈ, ਚੌੜੀਆਂ ਛਾਤੀਆਂ ਵਾਲੇ ਤੇ ਮਸਤ ਨੈਣਾ ਵਾਲੇ ਹੈ। ਉਸਦੀਆਂ ਸੂਰਤਾਂ ਰੱਬ ਅੱਗੇ ਅਜਿਹੇ ਸਾਂਚੇ ਵਿੱਚ ਢਾਲ ਕੇ ਬਣਾਈਆਂ ਹੈ ਕਿ ਉਹਨਾਂ ਨੂੰ ਦੇਖ ਦੇਖ ਕੇ ਭੁੱਖ ਲੈਂਦੀ ਹੈ, ਜੀ ਨਹੀਂ ਰੱਜਦਾ। ਜਿਹੜੇ ਦੇਸ਼ ਦਸੌਰ ਜਾ ਨਿਕਲੇ, ਝੰਡੇ ਗੱਡੇ ਨੇ ਤੇਰੇ ਦੁਲਾਰਿਆਂ ਨੇ, ਥੋੜਾ ਖਾਂਦੇ ਤੇ ਬਹੁਤੀ ਕਮਾਈ ਕਰਦੇ, ਜਾ ਜਾ ਪਾਰ ਸਮੁੰਦਰਾਂ ਖਾਰਿਆਂ ਦੇ, ਧੁੰਮ ਪਈ ਹੈ ਤੇਰੀ ਬਹਾਦਰੀ ਦੀ, ਕੰਬਣ ਕਾਲਜੇ ਵੈਰੀਆਂ ਸਾਰਿਆਂ ਦੇ, ਬਰਮਾ ਚੀਨ ਅਫਰੀਕਾ ਫਰਾਂਸ ਅੰਦਰ ਤਕਮੇ ਮਿਲੇ ਤੈਨੂੰ ਜੰਗਾਂ ਭਾਰਿਆਂ ਦੇ। ਕਵੀ ਕਹਿੰਦਾ ਹੈ ਕਿ ਜਿਹੜੇ ਮਰਜ਼ੀ ਦੇਸ਼ ਪ੍ਰਦੇਸ਼ 'ਚ ਜਾ ਕੇ ਦੇਖ ਲਓ, ਉੱਥੇ ਪੰਜਾਬ ਦੇ ਨੌਜਵਾਨ ਪੁੱਤਰਾਂ ਨੇ ਕਾਮਯਾਬੀਆਂ ਦੇ ਝੰਡੇ ਕੱਢੇ ਹੋਏ ਹੈ। ਉਹ ਖਾਰੇ ਸਮੁੰਦਰਾਂ ਨੂੰ ਪਾਰ ਜਾ ਕੇ ਪ੍ਰਦੇਸ਼ਾਂ ਦੇ ਵਿੱਚ ਵੀ ਸਬਰ ਸਬੂਰੀ ਨਾਲ ਘੱਟ ਖਾ ਕੇ ਵੱਧ ਕਮਾਈ ਜਿਹੜੀ ਹੈ ਉਹ ਜਮ੍ਹਾਂ ਕਰ ਰਹੇ ਹੈ। ਉਸਦੀ ਬਹਾਦਰੀ ਦੀ ਸਾਰੀ ਦੁਨੀਆ 'ਚ ਧੁੰਮ ਪੈ ਚੁੱਕੀ ਹੈ, ਉਸਦਾ ਨਾਂ ਸੁਣ ਕੇ ਸਾਰੇ ਵੈਰੀਆਂ ਦੇ ਕਾਲਜੇ ਕੰਬਣ ਲੱਗ ਪਏ ਹੈ। ਉਸਦੇ ਜਵਾਨ ਬਰਮਾ ਚੀਨ ਅਫਰੀਕਾ ਫਰਾਂਸ ਦੀ ਵਿੱਚ ਵੀ ਇੰਨੀ ਬਹਾਦਰੀ ਦੇ ਨਾਲ ਲੜੇ ਹੈ ਕਿ ਉਹਨਾਂ ਨੂੰ ਭਾਰੇ ਜੰਗਾਂ ਦੇ ਜੇਤੂ ਹੋਣ ਦਾ ਮਾਣ ਹਾਸਲ ਹੈ, ਉਹਨਾਂ ਨੂੰ ਬਹੁਤ ਵੱਡੇ ਤਗਮੇ ਮਿਲੇ ਹੈ। ਇਸ ਤਰ੍ਹਾਂ ਸਾਰਾ ਸੰਸਾਰ ਹੀ ਉਸਦੀ ਮਹਿਮਾ ਕਰਦਾ ਹੈ। ਤੇਰੀ ਹੱਡ ਬੀਤੀ ਕੀਤੀ ਮਾਤ ਮਹਿਫਲ, ਮੱਤਾਂ ਸਿੱਖੀਆਂ ਤੇਥੋਂ ਸੰਸਾਰ ਸਾਰੇ, ਪਹਿਲਾਂ ਬਾਬ ਕਿਤਾਬ ਦਾ ਧਰਤ ਤੇਰੀ, ਖੇਡੇ ਤੇਰੇ ਵਿੱਚ ਰਿਸ਼ੀ ਅਵਤਾਰ ਸਾਰੇ, ਇੱਕ ਸ਼ਿਕਾਰਗਾ ਭੀਲਾਂ ਲੁਟੇਰਿਆਂ ਦੀ,
ਹੋਣਾ ਕੰਢਿਆਂ ਦੀ ਭਰੀ ਭਾਰ ਬਾਰ ਸਾਰੇ ਕੀਕਰ ਵੱਟ ਕੇ ਆਰੀਆ ਵਰਤ ਬਣ ਗਈ ਤੇਰੇ ਰਾਹੀਂ ਇਹ ਹੋਏ ਵਿਹਾਰ ਸਾਰੇ। ਕਵੀ ਫਿਰ ਮਹਿਮਾ ਗਾਉਂਦਿਆਂ ਗੱਲ ਕਰਦਾ ਹੈ ਕਿ ਉਸਦੀ ਹੱਡ ਬੀਤੀ ਦੀ ਕਹਾਣੀ ਇੰਨੀ ਰੌਚਕ ਹੈ ਕਿ ਉਹ ਰਾਗ ਰੰਗ ਲਈ ਲੱਗੀਆਂ ਮਹਿਫਲਾਂ ਨੂੰ ਮਾਤ ਪਾ ਦਿੰਦੀ ਹੈ। ਅਸਲ 'ਚ ਸਾਰੇ ਸੰਸਾਰ ਨੇ ਹੀ ਉਸ ਕੋਲੋਂ ਅਕਲ ਦੀਆਂ ਗੱਲਾਂ ਸਿੱਖੀਆਂ। ਦੁਨੀਆ ਦੀ ਕਹਾਣੀ ਦੀ ਕਿਤਾਬ ਦਾ ਪਹਿਲਾ ਕਾਂਡ ਉਸਦੀ ਹੀ ਧਰਤੀ ਹੈ। ਸਾਰੇ ਦਰਸ਼ਕਾਂ ਨੂੰ ਜਨਮ ਦੇਣ ਵਾਲੇ ਰਿਸ਼ੀ ਸਾਰੇ ਉਸਦੀ ਧਰਤੀ ਉੱਤੇ ਜਨਮੇ ਤੇ ਖੇਡੇ ਹੈ। ਇਹ ਇੱਥੋਂ ਦੇ ਆਦਿਵਾਸੀ ਭੀਲਾਂ ਤੇ ਵਿਦੇਸ਼ੀ ਲੁਟੇਰਿਆਂ ਦੀ ਸ਼ਿਕਾਰਗਾਹ ਹੈ। ਇਸ ਦੀ ਬਾਰ ਵਣਾਂ ਤੇ ਕੰਢਿਆਂ ਨਾਲ ਭਰੀ ਪਈ ਹੈ। ਪਤਾ ਨਹੀਂ ਇਹ ਕਿਵੇਂ ਆਪਣਾ ਨਾਮ ਢਾ ਕੇ ਆਰੀਆਵਰਤ ਬਣ ਗਈ। ਅਸਲ ਵਿੱਚ ਸਾਰਾ ਅਦਲ ਬਦਲ ਉਸਦੇ ਰਾਹੀਂ ਹੀ ਹੋਇਆ ਹੈ। ਰਿਸ਼ੀਆਂ ਮੁਨੀਆਂ ਦੇ ਤਪਾਂ ਦਾ ਤੇਜ ਤੁਧ ਵਿੱਚ ਵਾਰਾਂ ਤੇਰੀਆਂ ਜੱਗ ਵਿੱਚ ਚੱਲੀਆਂ ਨੇ। ਪੂਰਨ ਸੱਜਤੀ ਪ੍ਰਹਲਾਦ ਜੇ ਭਗਤ ਹੋਏ, ਸੀਤਾ ਸਤੀ ਜਿਹੀਆਂ ਜੂਹਾਂ ਮੱਲੀਆਂ ਨੇ। ਲਵ ਕੁਸ਼ ਨੇ ਜੱਗ ਦਾ ਬੰਨ ਘੋੜਾ, ਲਵ ਕੁਸ਼ ਦੀ ਗੱਲ ਹੈ, ਲਵ ਕੁਸ਼ ਨੇ ਜੱਗ ਦਾ ਬੰਨ ਘੋੜਾ, ਫੌਜਾਂ ਰਾਮ ਦੀਆਂ ਪਛਾਂ ਨੂੰ ਘੱਲੀਆਂ ਨੇ। ਕੈਰੋਂ ਪਾਂਡਵਾਂ ਛੇੜਿਆ ਮਹਾਂਭਾਰਤ, 18 ਖੂਣੀਆਂ ਖਾਕ ਵਿੱਚ ਰਲੀਆਂ ਨੇ। ਕਵੀ ਕਹਿੰਦਾ ਹੈ ਕਿ ਉਸ ਵਿੱਚ ਰਿਸ਼ੀਆਂ ਮੁਨੀਆਂ ਤੇ ਤਪਾਂ ਦਾ ਤੇਜ ਸਮਾਇਆ ਹੋਇਆ। ਸਾਰੇ ਸੰਸਾਰ 'ਚ ਉਸਦੀ ਬਹਾਦਰੀ ਦੀਆਂ ਵਾਰਾਂ ਗਾਈਆਂ ਜਾਂਦੀਆਂ। ਧਰਤੀ ਉੱਤੇ ਪੂਰਨ ਭਗਤ ਜੇ ਜਤੀ ਸਤੀ ਤੇ ਪ੍ਰਹਲਾਦ ਜੇ ਭਗਤ ਇਸੇ ਧਰਤੀ ਦੇ ਉੱਤੇ ਹੋਏ ਹੈ ਤੇ ਸੀਤਾ ਵਰਗੀਆਂ ਸਤੀ ਇਸਤਰੀਆਂ ਨੇ ਉਹਦੀਆਂ ਹੱਦਾਂ ਨੂੰ ਮੱਲਿਆ ਹੋਇਆ। ਲਵ ਕੁਸ਼ ਨੇ ਅਸ਼ਵ ਮੇਘ ਜੱਗ ਵਾਲਾ ਘੋੜਾ ਬੰਨ ਕੇ ਸ਼੍ਰੀ ਰਾਮ ਦੀਆਂ ਫੌਜਾਂ ਨੂੰ ਪਿੱਛੇ ਮੋੜ ਦਿੱਤਾ ਸੀ। ਇੱਥੇ ਹੀ ਕੌਰਵ ਪਾਂਡਵਾਂ ਨੇ ਮਹਾਂਭਾਰਤ ਦਾ ਯੁੱਧ ਲੜਿਆ ਸੀ, ਜਿਹਦੇ 'ਚ 18 ਖੂਣੀਆਂ ਫੌਜ ਮਿੱਟੀ 'ਚ ਮਿਲ ਗਈ ਸੀ। ਲਹੂ ਤਰੀ ਤਰਥੱਲਾਂ ਦੀ ਵਾਰ ਤੇਰੀ, ਵੱਗੇ ਕਈ ਹਨੇਰ ਤੂਫਾਨ ਇੱਥੇ। ਲੁੱਟਾਂ ਧਾਵਿਆਂ ਭਾਜਣਾਂ ਨੇ ਮੱਤ ਮਾਰੀ, ਘੱਲੂਘਾਰੇ ਦੇ ਪਏ ਕਮਸਾਨ ਇੱਥੇ। ਜਾਗੇ ਦੇਸ਼ ਨੂੰ ਕਈ ਜਗਾਉਣ ਵਾਲੇ, ਸੁੱਤੇ ਸੌਂਗੇ ਕਈ ਸੁਲਤਾਨ ਇੱਥੇ। ਸਿਰ ਨੂੰ ਤਰੀ ਧਰਕੇ ਖੰਡਾ ਵਾਹਣ ਵਾਲੇ, ਹੀਰੇ ਹੋ ਗਏ ਕਈ ਕੁਰਬਾਨ ਇੱਥੇ। ਅੱਗੇ ਕਵੀ ਕਹਿੰਦਾ ਹੈ ਕਿ ਉਸਦੀ ਵਾਰ ਵੀਰ ਰਸ ਭਰੀ ਕਵਿਤਾ, ਉਸਦਾ ਵੀਰ ਕਾਵ ਹੇਠਲੀ ਉੱਤੇ ਕਰਨ ਵਾਲੀਆਂ ਲੋਹ ਭਰੀਆਂ ਘਟਨਾਵਾਂ ਨਾਲ ਭਰਪੂਰ ਹੈ। ਉਸਦੀ ਧਰਤੀ ਤੇ ਕਈ ਵਾਰ ਭਾਜੜਾ ਪਾਉਣ ਵਾਲੇ ਹਨੇਰ ਤੂਫਾਨ ਵਗੇ ਹੈ। ਨਿੱਤ ਦੇ ਵਿਦੇਸ਼ੀ ਹਮਲਿਆਂ ਤੇ ਲੁੱਟਾਂ ਨੇ ਉਹਦੀ ਮੱਤ ਬੇਸ਼ੱਕ ਮਾਰ ਛੱਡੀ ਹੈ। ਇੱਥੇ ਬਹੁਤ ਸਾਰੇ ਕਤਲਿਆਂ ਮਚਾਉਣ ਵਾਲੇ ਘੱਲੂਘਾਰੇ ਤੇ ਘਮਸਾਣ ਹੋਏ ਹੈ। ਇੱਥੇ ਕਈ ਦੇਸ਼ ਵਾਸੀਆਂ ਨੂੰ ਜਗਾਉਣ ਵਾਲੇ ਉੱਠੇ ਹੈ ਤੇ ਕਈ ਵੱਡੇ ਵੱਡੇ ਬਾਦਸ਼ਾਹ ਸੁੱਤੇ ਹੀ ਸਦਾ ਦੀ ਨੀਂਦ ਸੌਂ ਗਏ ਹੈ। ਇੱਥੇ ਅਨੇਕ ਭਾਈ ਦੀਪ ਸਿੰਘ ਵਰਗੇ ਸਿਰ ਤਲੀ ਤੇ ਰੱਖ ਕੇ ਖੰਡਾ ਵਾਹੁਣ ਤੇ ਕੁਰਬਾਨੀਆਂ ਕਰਨ ਵਾਲੇ ਸੂਰਮੇ ਪੈਦਾ ਹੋਏ ਹੈ। ਜੰਮਣ ਭੌਂ ਤਾਰਾਂ ਤੇ ਹਰ ਆਰਫਾਂ ਦੀ, ਹੱਠੀਆਂ ਤਪੀਆਂ ਤੇ ਰੂਹਾਂ ਮਸਤਾਨੀਆਂ ਦੀ, ਸੂਰਬੀਰਾਂ ਕਵੀਸ਼ਰਾਂ ਪੰਡਤਾਂ ਦੀ, ਭਗਤਾਂ ਧਰਮੀਆਂ ਬ੍ਰਹਮ ਗਿਆਨੀਆਂ ਦੀ। ਤੂੰ ਦਰਗਾਹ ਹੈ ਆਸ਼ਕਾਂ ਸਾਧਕਾਂ ਦੀ, ਤੂੰ ਸਮਾਧ ਸਰਬੰਸ ਦੇ ਦਾਨੀਆਂ ਦੀ। ਤੇਰੀ ਮਿੱਟੀ ਵਿੱਚ ਮਹਿਕ ਸ਼ਹੀਦੀਆਂ ਦੀ, ਤੇਰੀਆਂ ਤਰਬਾਂ ਵਿੱਚ ਗੂੰਜ ਕੁਰਬਾਨੀਆਂ ਦੀ। ਅੱਗੇ ਕਵੀ ਲਿਖਦਾ ਹੈ ਕਿ ਇਹ ਧਰਤੀ ਅਵਤਾਰਾਂ ਆਤਮ ਗਿਆਨੀਆਂ ਹੱਠੀਆਂ ਤਪੀਸ਼ਰਾਂ ਤੇ ਮਸਤਾਨੀਆਂ ਰੂਹਾਂ ਦੀ ਜਨਮ ਭੂਮੀ ਹੈ। ਇਸ ਇਹ ਸੂਰਬੀਰਾਂ ਕਵੀਸ਼ਰਾਂ ਪੰਡਤਾਂ ਵਿਦਵਾਨਾਂ ਭਗਤਾਂ ਧਰਮੀਆਂ ਤੇ ਬ੍ਰਹਮ ਗਿਆਨੀਆਂ ਦੀ ਧਰਤੀ ਹੈ। ਇਹ ਆਸ਼ਕਾਂ ਸਾਧਕਾਂ ਦੀ ਦਰਗਾਹ ਹੈ ਤੇ ਸਰਪੰਚ ਦਾਨੀਆਂ ਦੀ ਸਮਾਧ ਹੈ। ਇਸ ਦੀ ਮਿੱਟੀ ਵਿੱਚ ਸ਼ਹੀਦਾਂ ਦੀ ਮਹਿਕ ਸਮੋਈ ਹੋਈ ਹੈ ਤੇ ਇਸ ਦੇ ਸਾਜ ਦੀਆਂ ਤਾਰਾਂ ਵਿੱਚ ਕੁਰਬਾਨੀਆਂ ਦੀ ਗੂੰਜ ਹੈ। ਕੋਟ ਅਕਲ ਦਾ ਤੇਗ ਦਾ ਧਨੀ ਪੂਰਾ, ਛੇਤਰ ਧਰਮ ਦਾ ਭਗਤੀ ਭੰਡਾਰ ਹੈ ਤੂੰ। ਤੂੰ ਉਸਤਾਦ ਕਾਰੀਗਰੀਆਂ ਹਿਕਮਤ ਦਾ, ਸ਼ੀਲ ਸਭਤਾ ਨੀਤੀ ਦਾ ਦਵਾਰ ਹੈ ਤੂੰ। ਹੀਰੇ ਲਾਲਾਂ ਦੀ ਖਾਣ ਸਾਹਿਤ ਤੇਰਾ, ਕਾਵ ਕੋਸ਼ ਦਾ ਕੁੰਜੀ ਬਰਦਾਰ ਹੈ ਤੂੰ। ਰਿਸ਼ਮਾ ਇਲਮ ਦੀਆਂ ਭਾਵੇਂ ਜਹਾਨ ਉੱਤੇ, ਉਸ ਤਕਸ਼ਿਲਾ ਦਾ ਦਾਅਵੇਦਾਰ ਹੈ ਤੂੰ। ਕਵੀ ਲਿਖਦਾ ਹੈ ਕਿ ਉਹ ਅਕਲ ਦਾ ਗੜ ਹੈ, ਤਲਵਾਰ ਦਾ ਧਨੀ ਹੈ, ਧਰਮ ਦਾ ਖੇਤਰ ਤੇ ਭਗਤੀ ਦਾ ਭੰਡਾਰ ਹੈ। ਉਹ ਚਿਕਿਤਸਾ ਵਿਗਿਆਨ ਤੇ ਹੋਰ ਕਈ ਪ੍ਰਕਾਰ ਦੀਆਂ ਕਾਰੀਗਰੀਆਂ ਦਾ ਉਸਤਾਦ ਹੈ। ਉਸਦਾ ਸੁਭਾਸ਼ੀਲਤਾ ਵਾਲਾ ਹੈ ਤੇ ਸਭਿਅਕ ਹੈ। ਉਹ ਨੀਤੀ ਦਾ ਦਰਵਾਜ਼ਾ ਹੈ। ਉਸਦਾ ਸਾਹਿਤ ਹੀਰੇ ਲਾਲਾਂ ਦੀ ਖਾਣ ਹੈ ਤੇ ਉਹ ਕਾਵ ਕੋਸ਼ ਦਾ ਕੁੰਜੀ ਬਰਦਾਰ ਵੀ ਹੈ। ਉਸਦੀ ਤਕਸ਼ਲਾ ਉੱਤੇ ਵੀ ਮਾਲਕੀ ਦਾ ਹੱਕ ਹੈ, ਉਸ ਜਿਸ ਤੋਂ ਸਾਰਾ ਜਹਾਨ ਇਲਮ ਦੀਆਂ ਕਿਰਨਾਂ ਪ੍ਰਾਪਤ ਕਰਦਾ। ਰੁੱਤਾਂ ਮਿੱਠੀਆਂ ਬਲੀ ਹੈ ਪੌਣ ਤੇਰੀ,
ਪੌਣ ਪਾਣੀ ਜੋਬਨ ਮੱਤੜਾ ਰੂਪ ਅਪਾਰ ਤੇਰਾ ਵੰਸ਼ ਉਜਲਾ ਮਿੱਠੜਾ ਬੋਲ ਤੇਰਾ ਬਾਂਕੀ ਚੜ੍ਹਤ ਚਿਹਰਾ ਸ਼ਾਨਦਾਰ ਤੇਰਾ ਸ਼ਾਹੂਕਾਰ ਸਿਪਾਹੀ ਕਿਰਸਾਨ ਕਿਰਤੀ ਉੱਚਾ ਵਣਜ ਤੇ ਸੱਚਾ ਵਪਾਰ ਤੇਰਾ ਤੇਰੇ ਦਾਨੇ ਖਜ਼ਾਨੇ ਭਰਪੂਰ ਚਾਤਰਿਕ ਪੁੰਨ ਖਾਰਿਆ ਸਾਰਾ ਸੰਸਾਰ ਤੇਰਾ। ਕਵੀ ਆਪਣੇ ਪਿਆਰੇ ਪੰਜਾਬ ਦੇਸ਼ ਨੂੰ ਸੰਬੋਧਨ ਕਰਕੇ ਉਸਦੀ ਮਹਿਮਾ ਕਰਦਿਆਂ ਕਹਿੰਦਾ ਹੈ ਕਿ ਉਸਦੀਆਂ ਰੁੱਤਾਂ ਮਿੱਠੀਆਂ ਅਰਥਾਤ ਮੋਹਿਤ ਦਿਲ ਹਨ, ਉਸਦਾ ਪੌਣ ਪਾਣੀ ਤਾਕਤ ਦੇਣ ਵਾਲਾ ਹੈ, ਉਸਦੀ ਜਵਾਨੀ ਨਾਲ ਭਰਪੂਰ ਰੂਪ ਅੰਤ ਹਿਸਾਬ ਤੋਂ ਬਾਹਰ ਹੈ, ਉਸਦਾ ਖਾਨਦਾਨ ਉਜਲਾ ਹੈ, ਬੋਲ ਮਿੱਠਾ ਹੈ, ਬਾਂਕੀ ਚੜ੍ਹਤ ਹੈ, ਚਿਹਰਾ ਸ਼ਾਨਦਾਰ ਹੈ, ਉਸ ਸ਼ਾਹੂਕਾਰ ਸਿਪਾਹੀ ਕਿਸਾਨ ਤੇ ਕਿਰਤੀ ਸਭ ਕੁਝ ਉਹਦੇ ਕੋਲ ਹੈ, ਪਰੰਤੂ ਉਸਦਾ ਵਣਜ ਪਾਰ ਉੱਚਾ ਤੇ ਸੁੱਚਾ ਹੈ। ਚਾਤਰਿਕ ਚਾਹੁੰਦਾ ਹੈ ਕਿ ਉਸਦੇ ਖਜ਼ਾਨੇ ਭਰਪੂਰ ਰਹਿਣ, ਉਹ ਜਾਣਦਾ ਹੈ ਕਿ ਸੰਸਾਰਾ ਸੰਸਾਰ ਉਸਦਾ ਦਿੱਤਾ ਖਾ ਰਿਹਾ ਹੈ। ਇਹ ਸੀ ਪਿਆਰੇ ਵਿਦਿਆਰਥੀਓ ਬਹੁਤ ਪਿਆਰੀ ਕਵਿਤਾ ਧਨੀ ਰਾਮ ਚਾਤਰਿਕ ਦੀ, ਦੇਸ਼ ਪੰਜਾਬ। ਧਨੀ ਰਾਮ ਚਾਤਰਿਕ ਇੱਕ ਅਜਿਹੀ ਸ਼ਖਸੀਅਤ ਹੈ, ਇੱਕ ਅਜਿਹਾ ਕਵੀ ਹੈ ਜਿਸਨੇ ਪੰਜਾਬੀ ਸੱਭਿਆਚਾਰ ਦੀ ਤਸਵੀਰਕਸ਼ੀ ਸ਼ਬਦਾਂ ਦੇ ਰਾਹੀਂ ਕੀਤੀ ਹੈ। ਸੋ ਇਹ ਸੀ ਕਵੀ ਧਨੀ ਰਾਮ ਚਾਤਰਿਕ। ਇਸ ਤੋਂ ਬਾਅਦ ਅਗਲਾ ਕਵੀ ਆਪਾਂ ਪੜ੍ਹਾਂਗੇ, ਪ੍ਰੋਫੈਸਰ ਪੂਰਨ ਸਿੰਘ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਮੈਂ ਕਵੀ ਬਾਰੇ ਕੁਝ ਗੱਲਾਂ ਤੁਹਾਡੇ ਨਾਲ ਕਰਦਾ, ਕੁਝ ਗੱਲਾਂ ਉਹਦੀਆਂ ਕਵਿਤਾਵਾਂ ਦੀਆਂ ਕਰਦਾ, ਉਹਦੀਆਂ ਕਵਿਤਾਵਾਂ ਨੂੰ ਪੜ੍ਹ ਕੇ ਉਹਨਾਂ ਦੇ ਅਰਥਾਂ ਨੂੰ ਸਮਝਣ ਦੀ ਆਪਾਂ ਗੱਲ ਕਰਦੇ ਹਾਂ, ਤਾਂ ਇਹਨਾਂ ਵਿੱਚੋਂ ਹੀ ਸਾਰੇ ਪ੍ਰਸ਼ਨ ਜਿਹੜੇ ਆ ਤੁਹਾਡੇ ਹੱਲ ਹੋ ਜਾਣੇ ਆ। ਇਹਨਾਂ ਇਸ ਵਾਰਤਾ ਨੂੰ ਹੀ ਤੁਸੀਂ ਸਾਰ ਦੇ ਰੂਪ 'ਚ ਲਿਖ ਸਕਦੇ ਹੋ, ਇਹਨਾਂ ਗੱਲਾਂ ਦੇ ਵਿੱਚੋਂ ਹੀ ਤੁਸੀਂ ਛੋਟੇ ਪ੍ਰਸ਼ਨਾਂ ਦੇ ਜਵਾਬ ਜਿਹੜੇ ਆ ਉਹ ਲੱਭ ਕੇ ਦੇ ਸਕਦੇ ਹੋ। ਸੋ ਪਿਆਰੇ ਵਿਦਿਆਰਥੀਓ, ਇਹਨਾਂ ਲੈਕਚਰਸ ਨੂੰ ਤੁਸੀਂ ਜਦੋਂ ਜੀ ਚਾਹੋ ਦੁਬਾਰਾ ਸੁਣ ਸਕਦੇ ਹੋ ਮੇਰੇ ਯੂਟਿਊਬ ਚੈਨਲ 'ਤੇ, ਡਾਕਟਰ ਪ੍ਰਵਿੰਦਰ ਤੱਕੜ ਲਿਟਰੇਰੀ ਚੈਨਲ। ਇੱਥੇ ਤੁਸੀਂ ਕਿਤੇ ਵੀ ਜਾ ਕੇ ਇਹ ਲੈਕਚਰ ਦੁਬਾਰਾ ਤੋਂ ਸੁਣ ਸਕਦੇ ਹੋ। ਮਿਲਦੇ ਆਪਾਂ ਅਗਲੇ ਲੈਕਚਰ 'ਚ ਪ੍ਰੋਫੈਸਰ ਪੂਰਨ ਸਿੰਘ ਦੀਆਂ ਕਵਿਤਾਵਾਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਰੱਬ ਰਾਖਾ।